कोई आए मिले को गाती कोई आए लाख
राम रतन मुख कोथरी पारख आगे खोल। एक अचंभो देखिया एक अचंभो देखिया हीरा हाट बिकाए हीरा हाट बिकाए मणिजन हारे बाहरा मणिजन हारे बाहरा कौटी बदले जाए कौटी बदले जाए बिन गाहक गुण वचिए बिन गाहक गुण वचिए एक ख्याल करियो बिना गाहक दे ते फिर बिना परख दे तीन चीज़ां एकत्र होन ते तां सौदा सिरे चढ़दा है सफल हुंदा है। एक गाहक कोल परख होवे फिर वो गाहक भी होए लोड भी होए उन्हें कई बार परख होती है चीज बड़ी चंगी है पर मैनू लोड नहीं भाव अंदर भुख अंदर लोड भी प्रतीत होए ते फिर परख भी होए क्योंकि बिना परख गुरु ने बाणी अंदर एक फैसला दे दिता कहन लगे पहला वस्त सजान के ता कीचे व्यापार व्यापार दा फायदा ही ता है वणज दा फायदा ही ता है जे तेनू पछाण होवे सजान होवे। गुरु ने बाणी विच आख दिता कहन लगे बिन गाहक हीरा लाल अमोलक है भारी भावे जिन्ना मर्जी कीमती होवे पर बिन गाहक उन्दा कोई गाहक ना होवे किसे नू लोड़ भुख ना महसूस होती होवे ते फिर उसनू परख भी ना होवे ता कखां दे पहा विक जांदा है कोई उन्हू खरीदने वाला नहीं ते ओहो ही रतन जे परख वाले दे सामने आ जाए। गुरु ने बाणी विच आख्या कहन लगे हीरा लाल अमोलक है भारी बिन गाहक मीका काखा कखा दे पा पर रतन गाहक गुरसाधु देखियो ओ हिरदा जेड़ा उस रतन दा गाहक होवे अपनी रचना तो गुरु जी ने फरमाया कहन लगे हर हीरा हर हीरा जन जौहरी रब प्रभु उन्दी सिफत सलाह गुरबाणी मानो हीरा है पर हीरे दी कीमत जौहरी जानदा है जान भगत जाने ही समझदा है
नहीं तो गुरु सच्चे पातशाह ने बाणी विच आख दिता, कहन लगे मैं देखदा की आ, हर हीरा जन जौहरी लेके मंड हाट जब ही पाई है पारखू। अज का दुखांत की है, साढ़े कोल परख दी अख कोई नहीं। सतगुरु ने बाणी विच आख्या, कहन लगे अंधे का नाओ पारखू। कली काल वड्डाने वजन कहते ने आश्चर्य की गल न कह लगे, आश्चर्य की गल है कि जिंदियां अखा ही नहीं उनके सामने कोई हीरा रख रहा इन परख, वो परखेगा की? एक कलजुग की निशानी है, अंधे का नाओ पारखू। कली काल वडाने उनकी वैल्यू नहीं जानता, पर पारखू रतना पारख जो होवे सो रतना करे विचार। गुरु ने बाणी विच आख्या, कहन लगे रतना पारख जो होवे सो रतना करे विचार, रतना सार ना जाने अज्ञानी अंधार। अज्ञानी जानदा नहीं रतना नू, उन्हां दी कीमत नू, उन्हां दी वैल्यू नू, क्योंकि परख कोई नहीं। साढ़े सामने असी देख रहे हैं दो चीज़ां जदों मिला के रखियां जांदियां ने ते उनका मतलब होंदा कोई चीज़ नाल कमज़ोर है। पानी ते दुध मिला के रख देईए उनू वख करना बड़ा औखा है। पानी ते दुध कौन वख कर सकता, एक बारी मिक्स हो जाए। पर दुनिया का हर मनुख पानी ते दुध नू वख नहीं कर सकता। एक हंस है जिंदे सामने पानी ते दुध मिला के रख दियो ते ओ उंदी चुंझ दे छोण दी देर है वख वख हो जांदा है। सतगुरु ने बाणी विच आख्या, भाई गुरदास जी ने भी आख्या, कहन लगे मैं देखदा की हां कि हंस जिहड़ा है ओ खीर नीर निरनो चुंझ वीड़ी। हंस जिहड़ा है उसकी निशानी है कि उनके चुंझ दी वीड़ी भाव छोण दे नाल ही खीर ते नीर दुध ते पानी वख वख हो जांदे ने। इसे दा नाम परख है। दुनिया अंदर संसार दी मंडी विच झूठ भी है सच भी है। ये संसार एक ऐसा बाजार है जिस दे संबंध विच गुरु कहंदे ने ते हटड़े बाजार, ते हटड़े जिथे तीन दरवाजे होन। एक नू हट्टी कहंदे सन जिंदे दो दरवाजे वाली वड्डी दुकान भी नू आखदे सन, फलाने दा दुहट्टा चलदा है। ते जिंदे तीन दरवाजे होना इन्नी वड्डी दुकान होवे उन्नू ते हटड़ा आखदे ने। ते गुरु ने बाणी विच ते हटड़ा लफज वरत्या क्योंकि रजो गुणी तमो गुणी सतो गुणी तीन तरह की मनुखता तीन तरह के जीव पैदा होए ने। ते कहिंदे ने इह संसार का एक ऐसा बाजार है जिथे तीन तरह के जीव गाहक बन के आए ने ते तिन्ना लई तीन दुकाना खुलियां हुई ने ते हटड़ा खुला होया। ते हटड़े बाजार सौदा करन बन जा रहा सच वखर जिनी लदे आ, सच वखर जिनी लदे आ से सचड़े पसार ते हटड़े बाजार। पर नाली दूजे पासे एक गल आख दित्ती, कहन लगे हट्टियां बड़ियां खूबसूरत अज ते असी देखने
धर्म स्थान भी एक हट्टी बन गई है। आज दे धर्म स्थान एक हट्टी है, एक दुकान है, उन्हां दा करोड़ां दा अरबां दा बजट है। उत्थे प्रचारक वीर आहार लई कूड बोल आहार खाए, गुरु ने बाणी विच आख्या, कहन लगे कूड बोल करे आहार। उस थां ते दुकान ते, क्योंकि दुकान विच बिजनेस विच अजकल दे बिजनेसमैन नूं एक हक समझदा है, वह कहिंदा है मैं दुकान नहीं चला सकता जे मैं सच बोला, ये तो मेरा व्यापार है, ये तो मेरी बिजनेस है जिहड़ी चलदी झूठ दे सारे। जदों कोई गाहक आंदा मैं उन्हूं आखना लै जिस भाव मैं लिया है उस भाव तैनूं वेच रहा। पर गुरु कहिंदे ने मैं देखदा की आ, इन्नी वड्डी दुकान दे विच खाण लई आहार, वह कहिंदा मैं भोजन मैं रोटी कित्थों खावांगा जे मैं सच दस दिता भी मैं इन्हें दा लिआंदा है। गुरु ने भी बाणी विच आख दिता कूड़ बोल करे आहार। जिहड़ा झूठ विच्चों झूठ दीआं गल्लां विच्चों कूड़ दीआं गल्लां विच्चों गुरु नानक दी बाणी दा सच छुपा के फिर झूठ दीआं गल्लां सुना सुना लोगों कोलों अपना आहार लई अपने भोजन लई अपनी रोटियां करन पूरे ताल लई कुछ करदा है, वह तो मनो एक बिजनेसमैन है, एक व्यापारी है। गुरु ने भी इसे लिए आख दिता, कहन लगे जदों मैं संसार अंदर मैं निगाह मारना मैनू बहुते व्यापारी दिसदे ने, कोट मध्य को विरला सेवक, कोट मध्य को विरला सेवक, होर सगले व्यवहारी, बाकी सारे व्यापारी ने। वो कहते ने असी तो व्यापार अपनी रोटी नहीं करने हैं, सारे व्यापारी ने। तो गुरु ने बाणी में आख्या जे कहन लगे जे धर्म स्थान भी एक दुकान बन जाने उत्थे भी व्यापारी इकट्ठे हो जाने, कोई उत्थे झूठ दियां कथा सुना कहानियां सुना के केवल अपनी रोटी लई कुछ कर रहा होवे, ते कोई हंकार लई हंकार दी, कोई आहार दी तृप्ति कर रहा है, कोई हंकार दी तृप्ति, जिहड़ा प्रबंधक बन बैठा है वह हंकार दी तृप्ति कर रहा है, जिहड़ा प्रचारक बन बैठा है वह आहार की तृप्ति कर रहा है। फिर कहन लगे ये तो दुकान है, पर एक ख्याल करो, कहन लगे उनका नतीजा की है, लोग अवगुणा की बने गंठड़े खुले हट खुले हट हुआ व्यापार। ये हटियां खुल गई, व्यापार चल रहा है, जो पहुंचे सो चलनहार। इस व्यापार दे बाजार विच किसे ने बैठा नहीं रहना। मैं एक बार कीती सी कि बाजारां विच कदी कोई घर नहीं बनांदा, क्योंकि घर एकांत चाहिए है, घर विच शांति टिकाऊ चाहिए है, बाजारां विच कदी मिलदा नहीं। व्यापार दा केंद्र ने, इसलिए कहन लगे जदों जेड़ा व्यापारी बाजार विच आउंदा है उन्हूं पता होवे जरा शामां पैनियां ने बाजार बंद हो जाना है, बाजार छड़ के जाना पैना, मेरा घर कोई होर है, मेरा टिकाणा कोई होर है, मैं इत्थे बैठा नहीं रहना, ये बाजार है, बाजार ता दिने गहमा गहम है, शाम नूं जरा अंधेरा पिया, बाजार सुनसान है। इसे तरह कहन लगे जदों बुढ़ेपे दी शाम पई तेरा बाजार बंद होना शुरू हो गया। उस दिन भी गुरबाणी दे एक लफज आए सन कि सांझ परी दे दिस अंधियारा, जदों शाम पई सांझ कहिंदे ने शाम नूं,
ਜਦੋਂ ਸ਼ਾਮ ਪਈ ਹਰ ਪਾਸੇ ਅੰਧੇਰਾ ਛਾਣਾ ਸ਼ੁਰੂ ਹੋ ਗਿਆ ਅਤੇ ਅੰਧੇਰਾ ਛਾਣਾ ਸ਼ੁਰੂ ਕੀ ਹੋਇਆ ਬਾਜ਼ਾਰ ਦੀਆਂ ਦੁਕਾਨਾਂ ਬੰਦ ਕਰ ਹੋਣੀਆਂ ਸ਼ੁਰੂ ਹੋ ਗਈਆਂ ਅਤੇ ਗਾਹਕ ਜਿਹੜੇ ਸਵੇਰੇ ਧਾ ਕੇ ਬਾਜ਼ਾਰ ਵਿੱਚ ਆਏ ਸਨ ਸ਼ਾਮਾਂ ਨੂੰ ਉਹ ਆਪਣੇ ਆਪਣੇ ਇੱਕ ਇੱਕ ਕਰਕੇ ਆਪਣੇ ਆਪਣੇ ਘਰ ਨੂੰ ਤੁਰਨੇ ਜਾਣੇ ਸ਼ੁਰੂ ਹੋ ਗਏ ਅਤੇ ਗੁਰੂ ਨੇ ਇਹੋ ਗੱਲ ਆਖੀ ਕਹਿਣ ਲੱਗੇ ਖੁੱਲ੍ਹੇ ਹੱਟ ਹੋਆ ਵਪਾਰ ਜੋ ਪਹੁੰਚੇ ਸੋ ਚੱਲਣਹਾਰ ਉਹ ਵਾਪਸ ਚਲੇ ਗਏ ਪਰ ਕਮ ਸੇ ਕਮ ਜਿੰਨੀ ਦੇਰ ਬਾਜ਼ਾਰ ਵਿੱਚ ਰਹੇ ਨੇ ਮਸਲਾ ਤਾਂ ਹੈ ਜਿੰਨੀ ਦੇਰ ਬਾਜ਼ਾਰ ਵਿੱਚ ਰਹਿਣ ਉੱਨੀ ਦੇਰ ਖਰੀਦਣਾ ਕੀ ਹੈ ਤਾਂ ਉਹਨੂੰ ਪਤਾ ਹੋਵੇ ਨਾ ਕਿਉਂਕਿ ਮੈਂ ਹੁਣੇ ਅਰਜ਼ ਕੀਤੀ ਸੀ ਵੀ ਦੋ ਤਿੰਨ ਚੀਜ਼ਾਂ ਉਹਦੇ ਕੋਲ ਜ਼ਰੂਰੀ ਨੇ ਇੱਕ ਮਨ ਅੰਦਰ ਖਾਸ ਲੋੜ ਪਤਾ ਹੋਵੇ ਕਿ ਮੈਂ ਕਿਹੜੀ ਚੀਜ਼ ਖਰੀਦਣ ਆਇਆ ਜਾਂਕੋ ਆਏ ਸੋਈ ਵਿਹਾਜੋ ਵਿਹਾਜੋ ਦਾ ਮਤਲਬ ਹੁੰਦਾ ਹੈ ਖਰੀਦਣਾ ਜਿਸ ਕਾਜ ਲਈ ਆਇਆ ਉਹ ਕੰਮ ਕਰ ਕਿਹੜੀ ਚੀਜ਼ ਬਾਜ਼ਾਰ ਵਿੱਚ ਪਹੁੰਚ ਗਿਆ ਪਰ ਪਤਾ ਨਹੀਂ ਮੈਂ ਕੀ ਖਰੀਦਣਾ ਆਇਆ ਤਦ ਵੀ ਮੁਸ਼ਕਿਲ ਬਣ ਗਈ ਅਤੇ ਜੇ ਬਾਜ਼ਾਰ ਵਿੱਚ ਪਹੁੰਚ ਗਿਆ ਜੇਬ ਵਿੱਚ ਕੁਝ ਨਹੀਂ ਰਾਸ ਵੀ ਕੋਈ ਨਹੀਂ ਤਾਂ ਵੀ ਉੱਥੇ ਪਹੁੰਚ ਕੇ ਜੇ ਕੋਈ ਚੀਜ਼ ਪਸੰਦ ਆ ਗਈ ਕੀ ਲਵੇਂਗਾ ਕਿਉਂਕਿ ਤੇਰੇ ਕੋਲ ਤਾਂ ਰਾਸ ਕੋਈ ਨਹੀਂ ਅਤੇ ਜੇ ਤੇਰੇ ਕੋਲ ਰਾਸ ਵੀ ਹੋਵੇ ਇਹ ਵੀ ਪਤਾ ਹੋਵੇ ਕਿ ਮੈਂ ਕੀ ਖਰੀਦਣ ਆਇਆ ਪਰ ਜਿਸ ਚੀਜ਼ ਨੂੰ ਖਰੀਦਣ ਆਇਆ ਉਹਦੀ ਪਛਾਣ ਤੈਨੂੰ ਨਾ ਹੋਵੇ ਪਰਖ ਨਾ ਹੋਵੇ ਤਦ ਵੀ ਸਿਰੇ ਨਹੀਂ ਚੜ੍ਹਨ ਸਕਦਾ ਇਸ ਲਈ ਤਿੰਨ ਚੀਜ਼ਾਂ ਵਪਾਰੀ ਲਈ ਬਹੁਤ ਜ਼ਰੂਰੀ ਨੇ ਇੱਕ ਤਾਂ ਰਾਸ ਦੂਜੀ ਪਰਖ ਤੀਜੇ ਮਨ ਦਾ ਚਾਓ ਮੈਂ ਕਿਹੜੀ ਚੀਜ਼ ਖਰੀਦਣ ਆਇਆ ਇਹ ਪਤਾ ਹੋਵੇ ਪਰ ਗੁਰੂ ਨੇ ਕਹਿ ਦਿੱਤਾ ਕਹਿਣ ਲੱਗੇ ਮੈਂ ਦੇਖਦਾ ਕੀ ਹੈ ਖੁੱਲ੍ਹੇ ਹੱਟ ਹੋਆ ਵਪਾਰ ਹੱਡੀਆਂ ਖੁੱਲ੍ਹ ਗਈਆਂ ਧਰਮ ਦੀਆਂ ਹੱਟੀਆਂ ਵੀ ਖੁੱਲ੍ਹ ਗਈਆਂ ਰਾਜਨੀਤੀ ਦੀਆਂ ਹੱਟੀਆਂ ਵੀ ਖੁੱਲ੍ਹ ਗਈਆਂ ਕੋਈ ਰਾਜਨੀਤੀ ਦੀ ਹੱਟੀ ਦੇ ਦਰਵਾਜ਼ੇ 'ਤੇ ਖਲੋਤਾ ਹੈ ਕੋਈ ਧਰਮ ਦੀ ਹੱਟੀ ਦੇ ਦਰਵਾਜ਼ੇ 'ਤੇ ਖਲੋਤਾ ਪਰ ਹੈਨ ਹੱਟੀਆਂ ਹੀ ਹੱਟੀ ਹੱਟੀ ਹੈ ਉੱਥੇ ਕਿਸੇ ਦਾ ਲਿਹਾਜ਼ ਨਹੀਂ ਜੋ ਪਹੁੰਚੇ ਸੋ ਚੱਲਣ ਹਾਰ ਕਹਿਣ ਲੱਗੇ ਨਤੀਜਾ ਕੀ ਹੋਇਆ ਲੋਕ ਅਵਗੁਣ ਕੀ ਬਣੇ ਗੰਠੜੀ ਲੋਕ ਅਵਗੁਣ ਕੀ ਗੰਨੇ ਗੰਠੜੀ ਗੁਣ ਨਾ ਵਿਹਾਜੈ ਕੋਈ ਗੁਣ ਕੋਈ ਖਰੀਦਦਾ ਹੀ ਨਹੀਂ ਗੁਣ ਕੋਈ ਖਰੀਦਦਾ ਨਹੀਂ ਅਵਗੁਣਾਂ ਦੀ ਗੰਢਾ ਭਰ ਭਰ ਕੇ ਲਈ ਜਾਂਦੇ ਨੇ ਜਿਨ ਗੁਣ ਪੱਲੇ ਨਾਨਕਾ ਮਾਨਕ ਵਣਜੇ ਸੇ ਸਵਾਲ ਤਾਂ ਗੁਣ ਪੱਲੇ ਸੀ ਗੁਰੂ ਨੇ ਆਪਣੀ ਰਸਨਾ ਤੋਂ ਬਾਣੀ ਵਿੱਚ ਬਾਰ ਬਾਰ ਇੱਕ ਗੱਲ ਦਰਾਈ ਕਹਿਣ ਲੱਗੇ ਗੁਣਵੰਤੀ ਗੁਣ ਵੀ ਥਰੇ ਜਿਹਦੇ ਕੋਲ ਗੁਣ ਨੇ ਉਹ ਘਰ ਜਾ ਕੇ ਪਰਿਵਾਰ ਦੇ ਸਾਹਮਣੇ ਮਾਂ ਬਾਪ ਦੇ ਸਾਹਮਣੇ ਖਰੀਦਣ ਆਪਣੀ ਖਰੀਦੀ ਹੋਈ ਚੀਜ਼ ਵਸਤੂ ਖਿਲਾਰ ਕੇ ਰੱਖ ਕੇ ਖੁਸ਼ੀ ਪ੍ਰਤੀਤ ਕਰਦਾ ਕਿ ਆ ਵੇਖੋ ਮੈਂ ਆਹ ਖਰੀਦ ਕੇ ਲਿਆਇਆ ਪਰ ਉਹੀ ਖਰੀਦੇਗਾ ਨਾ ਜਿੰਨੇ ਵਸਤੂ ਯੋਗ ਖਰੀਦੀ ਹੋਵੇ ਗੁਰੂ ਨੇ ਬਾਣੀ ਵਿੱਚ ਆਖਿਆ ਗੁਣਵੰਤੀ ਗੁਣ ਵੀ ਥਰੇ ਨਿਰਗੁਣ ਕੂਕੇ ਕਾਏ ਜਿਹੜੀ ਨਿਰਗੁਣ ਹੈ ਜਿਹਨੇ ਕੇਵਲ ਅਵਗੁਣਾਂ ਦੀ ਗੰਠੜੀ ਬੰਨੀ ਹੈ ਉਹ ਹੁਣ ਆ ਕੇ ਰੋਵੇ ਆਖੇ ਮੈਂ ਤਾਂ ਭੁਲੇਖੇ ਵਿੱਚ ਪੈ ਗਈ ਮੈਂ ਤਾਂ ਪਰਖ ਨਹੀਂ ਸਕੀ ਤਾਂ ਉਹਦਾ ਉਹ ਰੋਣਾ ਬੇਅਰਥ ਹੈ ਨਿਰਗੁਣ ਕੂਕੇ ਕਾਏ ਹੁਣ ਕਿਉਂ ਰੋਣੀ ਉਹ ਸਮਾਂ ਤਾਂ ਤੇ ਹੱਟੜੇ ਬਾਜ਼ਾਰ ਵਿੱਚ ਗਿਣਤੀ ਮਿਣਤੀ ਦਾ ਮਿਲਿਆ ਸੀ ਇੱਕ ਦਿਨ ਦਾ ਮਿਲਿਆ ਸੀ ਸ਼ਾਮਾਂ ਪਈਆਂ ਤੈਨੂੰ ਬਾਜ਼ਾਰ ਛੱਡਣਾ ਪਿਆ ਗੁਰੂ ਨੇ ਇਹੋ ਗੱਲ ਆਖੀ ਕਹਿਣ ਲੱਗੇ ਸਾਧ ਸੰਗਤ ਵੀ ਇੱਕ ਬਾਜ਼ਾਰ ਹੈ ਇੱਕ ਮਾਰਕੀਟ ਹੈ
ਇੱਥੇ ਗੁਣਾਂ ਦਾ ਵਪਾਰ ਹੁੰਦਾ ਹੈ। ਸਾਧ ਸੰਗਤ ਵੀ ਇੱਕ ਬਾਜ਼ਾਰ ਹੈ ਜਿੱਥੇ ਗੁਣਵੰਤੇ ਮਿਲ ਕੇ ਬੈਠਦੇ ਨੇ, ਇੱਕ ਦੂਜੇ ਨਾਲ ਆਦਾਨ ਪ੍ਰਦਾਨ ਹੁੰਦਾ ਹੈ। ਗੁਰੂ ਨੇ ਗੁਣਾਂ ਦੀ ਸਾਂਝ ਇਸੇ ਲਈ ਆਖੀ ਹੈ ਨਾ, ਜੇ ਗੁਣ ਹੋਵਨ ਸਾਜਨਾ ਮਿਲ ਸਾਂਝ ਕਰੀ ਜਾਏ। ਉਹ ਸਾਂਝ ਤਾਂ ਸਤਸੰਗਤ ਵਿੱਚ ਹੋਣੀ ਹੈ, ਉਹ ਇੱਕ ਬਾਜ਼ਾਰ ਹੈ। ਅਤੇ ਕਹਿਣ ਲੱਗੇ, ਜਦੋਂ ਸਾਧ ਸੰਗਤ ਦੇ ਬਾਜ਼ਾਰ ਵਿੱਚ ਜਾਵੇਂ, ਭਲੇ ਪੁਰਸ਼ਾਂ ਦੇ ਬਾਜ਼ਾਰ ਵਿੱਚ ਜਾਵੇਂ, ਉੱਥੇ ਗੁਣਾਂ ਨੂੰ ਪ੍ਰਗਟ ਕਰੇ, ਛੁਪਾ ਕੇ ਨਾ ਰੱਖੇ। ਪਰ ਕਹਿਣ ਲੱਗੇ, ਜਦੋਂ ਕਿਸੇ ਬੇਮੁੱਖ ਦੀ ਸੰਗਤ ਸਾਹਮਣੇ ਆ ਜਾਏ, ਬੇਮੁੱਖ ਸਾਹਮਣੇ ਆ ਜਾਏ, ਉਹਦੇ ਨਾਲ ਉਹ ਚੁੱਪ ਕਰ ਜਾਣਾ ਚੰਗਾ ਹੈ। ਗੁਰੂ ਨੇ ਬਾਣੀ ਵਿੱਚ ਹਰ ਗੱਲ ਦਾ ਜਵਾਬ ਦਿੱਤਾ ਹੈ। ਕਹਿੰਦੇ ਨੇ, ਜੇ ਮਨਮੁੱਖ ਮਿਲ ਜਾਏ ਉੱਥੇ ਚੁੱਪ ਕਰ ਜਾ, ਬੋਲਣ ਜਿੱਥੇ ਬੋਲਣ ਹਾਰੀਏ ਤਿੱਥੇ ਚੰਗੀ ਚੁੱਪ। ਜਿੱਥੇ ਕੁਝ ਹਾਰ ਜਾਣਾ ਹੈ, ਜਿੱਥੇ ਕੁਝ ਪ੍ਰਾਪਤੀ ਨਹੀਂ, ਆਪਣੇ ਜੀਵਨ ਦੀ ਬਾਜ਼ੀ ਹਾਰ ਰਿਹਾ, ਉੱਥੇ ਚੁੱਪ ਕਰ ਜਾਣਾ ਚੰਗਾ ਹੈ। ਸੰਤਨ ਸੋ ਬੋਲੇ ਉਪਕਾਰੀ, ਮੂਰਖ ਸੋ ਬੋਲੇ ਚੱਖ ਮਾਰੀ। ਉੱਥੇ ਤਾਂ ਬੋਲਤ ਬਹੁਤ ਬੜੇ ਵਿਕਾਰ ਆ, ਉੱਥੇ ਤਾਂ ਬੋਲਣ ਨਾਲ ਤੇਰਾ ਝਗੜਾ ਹੀ ਪੈਦਾ ਹੋਏਗਾ, ਕਿਉਂਕਿ ਤੇਰੇ ਉਹਦੇ ਵਿਚਾਰ ਨਹੀਂ ਮਿਲਦੇ। ਅੱਜ ਅਸੀਂ ਦੇਖ ਲਓ, ਅੱਜ ਦੇ ਮੀਡੀਆ ਵਿੱਚ ਹਰ ਪਾਸੇ ਜੇ ਟਕਰਾਓ ਹੈ ਤਾਂ ਵਿਚਾਰਾਂ ਦਾ ਟਕਰਾਓ ਹੈ। ਅਤੇ ਗੁਰੂ ਕਹਿੰਦੇ ਨੇ, ਇਸ ਲਈ ਚੰਗੀ ਗੱਲ ਤਾਂ ਇਹ ਹੈ ਨਾ, ਜਿੱਥੇ ਤੇਰੇ ਵਿਚਾਰਾਂ ਦਾ ਮੇਲ ਨਾ ਹੋਵੇ, ਜਿੱਥੇ ਸਤਸੰਗਤ ਦਾ ਬਾਜ਼ਾਰ ਨਾ ਹੋਵੇ, ਉੱਥੇ ਖਾਮੋਸ਼ ਹੀ ਰਹੇ। ਆਪਣੇ ਗੁਣ ਵੀ ਉੱਥੇ ਪ੍ਰਗਟ ਕਰਨ ਦਾ ਕੋਈ ਫਾਇਦਾ ਨਹੀਂ। ਰਾਮ ਰਤਨ ਮੁੱਖ ਕੋਥਰੀ ਪਰਖ ਆਗੇ ਖੋਲ, ਜਿਹਨੂੰ ਆਪ ਨੂੰ ਲੋੜ ਪ੍ਰਤੀਤ ਹੋਵੇ ਗੁਣਾਂ ਦੇ ਸਾਂਝ ਕਰਨ ਦੀ, ਉਹਦੇ ਅੱਗੇ। ਬਲਕਿ ਇੱਥੋਂ ਤਾਂ ਗੁਰੂ ਨੇ ਤਾਂ ਕਹਿ ਦਿੱਤਾ, ਕਹਿਣ ਲੱਗੇ, ਰਾਮ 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 ਰਮੇ ਰਮ ਰਲੀਏ, ਰਾਮ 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 ਰਮੇ ਰਮ ਰਹੀਏ। ਅਗਲੀ ਲਾਈਨ ਪੜ੍ਹੋ, ਸਾਕਤ ਸਿਓ ਭੂਲ ਨਹੀਂ ਕਹੀਏ। ਜਿਹੜਾ ਸਾਕਤ ਪੁਰਸ਼ ਹੈ, ਜਿਹਨੂੰ ਰੱਬ ਦਾ ਨਾਮ ਚੰਗਾ ਨਹੀਂ ਲੱਗਾ, ਜਿਹਨੂੰ ਗੁਰਬਾਣੀ ਚੰਗੀ ਨਹੀਂ ਲੱਗਦੀ, ਉਹਦੇ ਸਾਹਮਣੇ ਗੁਰਬਾਣੀ ਪੜ੍ਹਨ ਦਾ ਕੀ ਫਾਇਦਾ। ਸਾਕਤ ਸਿਓ ਭੁੱਲ ਨਹੀਂ ਕਹੀਏ, ਭੁੱਲ ਕੇ ਵੀ ਸਾਕਤ ਨਾਲ ਇਹ ਕੋਸ਼ਿਸ਼ ਨਾ ਕਰ ਕਿ ਇਹਨੂੰ ਬਾਣੀ ਸੁਣਾ ਕੇ ਬਦਲ ਦਿਆਂਗਾ। ਸਾਕਤ ਦੀ ਅਵਸਥਾ ਇਹੋ ਜਿਹੀ ਬਣ ਗਈ ਹੈ। ਗੁਰੂ ਨੇ ਬਾਣੀ ਵਿੱਚ ਐਵੇਂ ਨਹੀਂ ਵਾਰ ਵਾਰ ਬਾਬਾ ਕਬੀਰ ਜੀ ਨੇ ਆਖਿਆ, ਕਬੀਰ ਸਾਕਤ ਸੰਗ ਨਾ ਕੀਜੀਏ, ਦੂਰੋਂ ਜਾਈਏ ਬਾਗ, ਬਾਸਨ ਕਾਰੋ ਪਰਸੀਏ ਤਾਂ ਕਿਛ ਲਾਗੇ ਦਾਗ। ਆਪਣਾ ਜੀਵਨ ਦਾ ਸਮਾਂ ਬਰਬਾਦ ਨਾ ਕਰ, ਤੂੰ ਸੱਚ ਦਾ ਵਪਾਰੀ ਬਣ ਕੇ ਇਸ ਸੰਸਾਰ ਦੀ ਮੰਡੀ ਵਿੱਚ ਆਇਆ, ਅਤੇ ਕੇਵਲ ਸਾਂਝ ਚੰਗੇ ਮਨੁੱਖਾਂ ਨਾਲ, ਭਰੇ ਪੁਰਸ਼ਾਂ ਨਾਲ, ਗੁਰਮੁਖਾਂ ਨਾਲ। ਕਿਉਂ ਵਾਰ ਵਾਰ ਗੁਰੂ ਨੇ ਆਖਿਆ ਕਿ ਸਿੱਖ ਦਾ ਗੁਰਮੁਖ ਦਾ ਗੁਰਸਿੱਖ ਦਾ ਮੇਲ ਹੈ, ਸਤ ਸੰਗਤ ਨੂੰ ਵਾਰ ਵਾਰ ਕਿਉਂ? ਸਤ ਸੰਗਤ ਕੈਸੀ ਜਾਣੀਏ ਜਿੱਥੇ ਏਕੋ ਨਾਮ ਵਿਖਾਣੀ, ਸਤ ਸੰਗਤ ਦਾ ਮਹਾਤਮ ਕਿਉਂ ਵਾਰ ਵਾਰ ਆਖਿਆ? ਉਹ ਕਾਰਨ ਸੀ ਕਿਉਂਕਿ ਉੱਥੇ ਪਰਖ ਵਾਲੇ, ਇੱਕ ਵਿਚਾਰਧਾਰਾ ਵਾਲੇ ਲੋਕ ਬੈਠਣਗੇ, ਜਿੱਥੇ ਮਿਲ ਕੇ ਤੇਰੇ ਮਨ ਨੂੰ, ਤੇਰੀ ਆਤਮਾ ਨੂੰ ਕੋਈ ਟਿਕਾਓ ਮਿਲੇਗਾ। ਅਤੇ ਬਾਬਾ ਕਬੀਰ ਜੀ ਦਾ ਅੱਜ ਦਾ ਇਹ ਸਲੋਕ ਵੀ ਇਸੇ ਗੱਲ ਦੀ ਪ੍ਰੇਰਨਾ ਹੈ। ਕਹਿੰਦਾ ਜੀ, ਕਬੀਰ ਰਾਮ ਰਤਨ ਮੁਖ ਕੋਥਰੀ, ਪਰਖ ਅੱਗੇ ਖੋਲ, ਕਿ
ਵਾਲੇ ਦੇ ਸਾਹਮਣੇ ਹੀ ਤੈਨੂੰ ਗੁਰਬਾਣੀ ਅਤੇ ਵਿਚਾਰਧਾਰਾ ਗੁਰੂ ਦਾ ਸੰਦੇਸ਼ ਸਾਂਝਾ ਕਰਨ ਦਾ ਫਾਇਦਾ ਹੈ। ਪਾਲਖ ਅੱਗੇ ਕਬੀਰ ਰਾਮ ਰਤਨ ਮੁਖ ਕੋਥਰੇ ਕੋਈ ਆਏ ਮਿਲੇ ਗੋ ਗਾਕੀ ਜੇ ਸਾਧ ਸੰਗਤ ਦੇ ਬਾਜ਼ਾਰ ਵਿੱਚ ਜਾਏਗਾ ਉੱਥੇ ਕੋਈ ਆਰਾਮ ਦਾ ਸਿਮਰਨ ਦਾ ਬਾਣੀ ਦਾ ਗਾਹਕ ਮਿਲੇਗਾ ਉੱਥੇ ਤੇਰੇ ਬਾਣੀ ਦੇ ਵਿਚਾਰ ਵਧਣਗੇ। ਕੋਈ ਆਏ ਮਿਲੇਗਾ ਗਾਹਕੀ ਲੇਗੋ ਮਹਿੰਗੇ ਰਾਮ ਰਤਨ ਦਾ ਵਣਜਾਰ ਵਣਜ ਕਰਨ ਵਾਲਿਆਂ ਦਾ ਇੱਕ ਸਾਂਝਾ ਬਾਜ਼ਾਰ ਹੈ। ਦੁੱਖਾਂ 'ਤੇ ਹੈ ਅੱਜ ਦੇ ਯੁੱਗ ਅੰਦਰ ਕਿ ਗੁਰੂ ਨੇ ਧਰਮਸਾਲ ਗੁਰੂ ਅਸਥਾਨ ਬਣਾਏ ਸਨ, ਬਲਕਿ ਮੈਂ ਇਸ ਚੀਜ਼ ਵਿੱਚ ਜਦੋਂ ਪੜ੍ਹਨਾ ਅਤੇ ਗੁਰੂ ਨਾਨਕ ਜਿੱਥੇ ਵੀ ਗਏ ਉੱਥੇ ਸੰਗਤ ਇਕੱਠੀ ਕੀਤੀ, ਉਹਦਾ ਨਾਂ ਕਾਫਲੇ ਦਾ ਸੰਗਤ ਰੱਖਿਆ ਅਤੇ ਇਸ ਲਈ ਰੱਖਿਆ ਕਿ ਸੰਗ ਦੇ ਨਾਲ ਆਪ ਮੈਂ ਕਈ ਵਾਰੀ ਕਿ ਮੈਂ ਕਹਿੰਦੇ ਉਹਨਾਂ ਨੇ ਵੀ ਆ ਸੰਗਤਰਾ ਦਾ ਨਾਂ ਕਿਉਂ ਸੰਗਤਰਾ ਕਿਉਂ ਪਿਆ, ਨਿੰਬੂ ਦੀ ਨਸਲ ਹੈ ਅਤੇ ਪਿਉਂਦ ਕਰਕੇ ਸੰਗ ਕਰਕੇ ਤਰਾ ਤਰ ਗਿਆ ਸੰਗਤਰਾ ਹੋ ਗਿਆ, ਨਿੰਬੂ ਤੋਂ ਸੰਗਤਰਾ ਹੋ ਗਿਆ ਸੰਗ ਕਰਕੇ। ਬਾਬਾ ਕਬੀਰ ਜੀ ਦਾ ਹੀ ਇੱਕ ਸਲੋਕ ਹੈ ਜਿਹਦੇ ਵਿੱਚ ਕਹਿ ਦਿੱਤਾ ਕਿ ਚੰਦਨ ਕਾ ਬਿਰਵਾ ਭਲਾ ਵਿਹੜੇ ਉਹ ਢਾਕ ਪਲਾਸ, ਓਏ ਵੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਸੰਗਤ ਸੰਗਤ ਕਾ ਗੁਣ ਬਹੁਤ ਅਧਿਕਾਰੀ, ਪਰ ਉਹ ਸੰਗਤ ਜਿੱਥੇ ਸਿਮਰਨ ਦੀ ਬਾਣੀ ਦੀ ਪਛਾਣ ਪਰਖ ਹੋਵੇ, ਅਤੇ ਜੇ ਸਾਰੀ ਜ਼ਿੰਦਗੀ ਬਿਨਾਂ ਪਰਖੇ ਤੋਂ ਜਾਪ ਵੀ ਪੜ੍ਹੀ ਜਾਏ ਅਤੇ ਜਪਜੀ ਵੀ ਪੜ੍ਹੀ ਜਾਏ ਚੌਪੀ ਵੀ ਪੜ੍ਹੀ ਜਾਏ ਭਗਵਤੀ ਵੀ ਪੜ੍ਹੀ ਜਾਏ, ਪਰਖ ਕੋਈ ਨਾ ਹੋਵੇ, ਪਤਾ ਹੀ ਨਾ ਹੋਵੇ ਮੈਂ ਕੀ ਕਰ ਰਿਹਾ ਅਤੇ ਕੀ ਨਹੀਂ ਕਰ ਰਿਹਾ। ਗੁਰੂ ਕਹਿੰਦੇ ਨੇ ਨਹੀਂ, ਪਰਖ ਅੱਗੇ ਖੋਲ, ਜੇ ਪਰਖ ਵਾਲੇ ਲੋਕ ਇਕੱਠੇ ਹੋਣ ਪਹਿਲਾਂ ਪਰਖਣ ਮੇਰੇ ਗੁਰੂ ਦੀ ਬਾਣੀ ਕਿਹੜੀ ਹੈ, ਅਤੇ ਫਿਰ ਉਹ ਫੈਸਲਾ ਕਰਨ ਕਿ ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਵਜੋਂ ਹੋਰ ਕੱਚੀ ਬਾਣੀ, ਇਹ ਪਰਖ ਬਿਨਾਂ ਨਹੀਂ ਹੋ ਸਕਦਾ। ਸੋ ਗੁਰੂ ਨੇ ਬਾਬਾ ਕਬੀਰ ਜੀ ਦੀ ਰਚਨਾ ਦੇ ਅੱਜ ਦੇ ਇਸ ਸਲੋਕ ਰਾਹੀਂ ਇੱਕ ਪ੍ਰੇਰਨਾ ਦਿੱਤੀ ਹੈ, ਕਹਿਣ ਲੱਗੇ ਪਰਖ ਹੋਣੀ ਜ਼ਰੂਰੀ ਹੈ, ਗੁਰੂ ਦੀ ਪਰਖ, ਬਾਣੀ ਦੀ ਪਰਖ, ਜੀਵਨ ਦੀ ਪਰਖ, ਮੌਤ ਦੀ ਪਰਖ, ਮਿਲੇ ਹੋਏ ਜੀਵਨ ਦੇ ਸਮੇਂ ਦੀ ਪਰਖ। ਜਿਹੜੀ ਚੀਜ਼ 'ਤੇ ਜਦੋਂ ਵੀ ਪਰਖ ਹੋ ਜਾਏਗੀ ਉਦੋਂ ਉਹੀ ਉਹਦੀ ਵੈਲਿਊ ਬਣ ਜਾਏਗੀ।
ਅਤੇ ਜਿੰਨੀ ਦੇਰ ਪਰਖ ਨਹੀਂ ਹੁੰਦੀ ਉਨੀ ਦੇਰ ਜੀਵਨ ਦੀ ਵੀ ਕੋਈ ਵੈਲਿਊ ਨਹੀਂ, ਬਰਬਾਦ ਕਰੀ ਜਾਂਦਾ। ਇਸ ਲਈ ਹਰ ਚੀਜ਼ ਦੇ ਨਾਲ ਪਰਖ ਦਾ ਮਸਲਾ ਹੈ। ਗੁਰੂ ਨੇ ਇਸ ਲਈ ਆਖ ਦਿੱਤਾ ਪਰਖ ਅੱਗੇ ਖੋਲ ਜੋ, ਤੇਰੇ ਕੋਲ ਗੁਣ ਵੀ ਨੇ, ਰਾਮ ਰਤਨ ਵੀ ਹੈ, ਫਿਰ ਵੀ ਐਸੇ ਵਣਜਾਰਿਆਂ ਦੇ ਸਾਹਮਣੇ ਜਾ ਜਿਹੜੇ ਪਰਖ ਰੱਖਦੇ ਹੋਣ, ਉਹਨਾਂ ਨਾਲ ਸਾਂਝ ਪੈਦਾ ਕਰ, ਉਹਨਾਂ ਨਾਲ ਮਿੱਤਰਤਾ ਬਣਾ, ਉਹਨਾਂ ਦੇ ਨਾਲ ਸੰਗਤ ਪੈਦਾ ਕਰ, ਜਿੱਥੇ ਤੇਰੇ ਗੁਣਾਂ ਦੀ, ਰੱਬੀ ਗੁਣਾਂ ਦੀ ਪਰਖ ਹੋ ਸਕੇ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾ ਚੁੱਕਾਂ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।